दिख रही है भाई? हाँ जी शो हो रही है पिक्चर। हाँ जी कल अपने की किता सीगा, कल अपने किता सीगा प्रोसेसिंग डिवाइसेस कम्युनिकेशन जड़िया ने डिवाइसेस कितिया थी। आज है तड़ा कनेक्टिंग डिवाइसेस। कनेक्टिंग मीन्स जड़िया की एक जड़े कंप्यूटर नू दूजे कंप्यूटर के नाल कनेक्ट कर दी है। ऐसिया डिवाइसेस यानी कि जड़ी कनेक्टिविटी बनांदियां ने ऐसिया केड़े यंत्र ने जड़े ने जोड़न वाले यंत्र जिन्हां नू आपां कहिंदे आ संचार जड़े स्थापित करन वाले उपकरण यानी कि कम्यूनिकेट करन वाले उपकरण कंप्यूटर प्रणाली का जड़ा है कई हिस्सों जां यूनिटां तों बनी हुई हुंदी हैगी है। इन्हां नू जड़े जड़े आपां कहिंदे आ कि जोड़न दे लई सानू अलग अलग डिवाइसिस की लोड हुंदी है। वह डिवाइसिस जिन्हां दे नाल यह अलग अलग कम्यूनिकेशन सिस्टम कंप्यूटर दे नाल जोड़े जाते हैं उन्हां नू आपां कनैक्टिंग डिवाइसिस कहिंदे आ। वह कनैक्टिंग डिवाइसिस कहिड़े ने? सब तो पहला हैगा केबल्स, तारां जिहड़ियां हुंदियां ने। केबल्स की है कि एक ऐसी डिवाइस है जिहड़े कि एक इक्यूपमेंट नू दूजे इक्यूपमेंट दे नाल जोड़दे ने यानी कि कंप्यूटर दे नाल जोड़दे ने। वह माउस हो सकदा है, कीबोर्ड, प्रिंटर, स्कैनर, सीपीयू नू जोड़न दे लई सानू केबल्स दी लोड हुंदी है यानी कि केबल मीन तारां दी लोड। दूसरा आ जांदा तुहाडा यूएसबी पोर्ट। यूएसबी दी जिहड़ी फुल फॉर्म सीगी तुहाडी यूनिवर्सल सीरियल बस हैगी है। इह एक बाहरी जिहड़ी है एक्सटर्नल बस टेक्निक है जिहड़ी कि बाहरी उपकरणां नू जिहड़े कि एक्सटर्नल जिहड़े तुहाडे इक्यूपमेंट्स है उहनां नू हाई क्वालिटी दा कनेक्टिविटी प्रोवाइड करदियां ने जिवें कैमरा, स्कैनर, प्रिंटर हो गया, मॉडम हो गया। ये सारे ही जिहड़े ने यूएसबी पोर्ट दे नाल जोड़े जांदे ने। इस नाल लगभग आपां जिहड़ा यूएसबी पोर्ट नाल 127 जिहड़े ने इक्यूपमेंट्स जोड़ सकते हैं। इन्हां दी जिहड़ी डाटा ट्रांसफर करन दी जिहड़ी स्पीड है वह 12 Mbps तक हुंदी है। चलदे हुए कंप्यूटर नाल इसनूं जो चाहे कंप्यूटर चल रहा है चाहे नहीं चल रहा, जे चल भी रहा है तो चलदे हुए कंप्यूटर नाल इसनूं जोड़िया भी जा सकता है तो हटाया भी जा सकता है। थर्ड जिहड़ी कनैक्टिविटी डिवाइस है तुहाडी वह हैगी है इंफ्रारेड। इंफ्रारेड तकनीक जिहड़ी टेक्नीक है कंप्यूटर जिहड़े डिवाइसिस ने उन्हां नूं थोड़ी दूर तक जिहड़े ने सानूं वायरलैस सिग्नल द्वारा कम्यूनिकेशन की फैसिलिटी प्रोवाइड करदियां ने। इस दी सहायता दे नाल आपां जिहड़े कंप्यूटर डिवाइसिस दीआं जिहड़ियां फाइलां ने या कोई भी डिजिटल डाटा हैगा उस नूं आपां एक्सचेंज कर सकते हैं। इसका जिहड़ा यूज है करन दे लई जिहड़े डिवाइसिस ने उन्हां नूं एक दूजे तों कुछ फुट की दूरी ते रखिया जाना चाहिए। इसकी जिहड़ी आपां कहिंदे आ जिहड़ी कपैसिटी है जिवें ह्यूमन बीइंग दीआं आईज हुंदियां उन उस दी तरह इहदी कपैसिटी हुंदी हैगी है। नैक्सट तुहाडी आ जांदी है ब्लूटूथ। आपां सारे यूज करदे हाँ ब्लूटूथ जिहड़े डिवाइसिस ने जिवें लैपटॉप, मोबाइल फोन, प्रिंटर, डिजिटल कैमरा, पीसी विच जिहड़े ने किसी भी तरह की कनैक्टिविटी बनाने दे लई जिहड़े ने या इनफॉर्मेशन नू एक्सचेंज करन दी सानू फैसिलिटी प्रोवाइड करदे ने। इह ते जिहड़ी टेक्नीक है इस टेक्नीक दे विच आपां 10 मीटर दी दूरी दे अंदर दो जां दो तों वध उपकरणां दे विचकार किसी भी इनफॉर्मेशन नू ट्रांसफर कर सकदे हां। इह हर एक डायरेक्शन दे विच काम करदी है चाहे होरिजेंटल है चाहे वर्टिकल है। नैक्सट तुहाडी आ जांदा है वाईफाई। आपां सारे यूज करदे हां। इस तों भाव हैगा तुहानूं कई वार वाईफाई दी फुल फॉर्म भी आ जांदी है वायरलैस फिडेलिटी। इस तों मतलब है कि वायरलैस फिडेलिटी इह इक आपां कहिंदे हां कि बिना तार वाली तकनीक है जिहड़ी कि तार रहित लैन दा यानी कि जिहड़ी वायरलैस लैन दा
ਜਿਹੜਾ ਆਪਾਂ ਕਹਿੰਦੇ ਹਾਂ ਕਿ ਰੀਪ੍ਰੈਜ਼ੈਂਟ ਕਰਦੀ ਹੈ। ਇਸ ਵਿੱਚ ਇੰਟਰਨੈਟ, ਫੋਨ ਐਕਸੈਸ, ਟੈਲੀਵਿਜ਼ਨ, ਡੀਵੀਡੀ ਪਲੇਅਰ, ਡਿਜੀਟਲ ਕੈਮਰਾ, ਇਹ ਸਾਰੇ ਜਿਹੜੇ ਨੇ ਇਸ ਦੇ ਵਿੱਚ ਇੰਕਲੂਡ ਹੋ ਜਾਂਦੇ ਨੇ। ਨੈਕਸਟ ਸਾਡਾ ਆ ਜਾਂਦਾ ਹੈਗਾ ਵੈਪ। ਵੈਪ ਕੀ ਹੈ? ਵਾਇਰਲੈਸ ਅਸੈਸ ਪੁਆਇੰਟ। ਵਾਇਰਲੈਸ ਅਸੈਸ ਪੁਆਇੰਟ ਇਹ ਇੱਕ ਐਸਾ ਜਿਹੜਾ ਹੈਗਾ ਡਿਵਾਈਸ ਹੈ ਜਿਹੜਾ ਕਿ ਵਾਇਰਲੈਸ ਨੈਟਵਰਕ ਬਣਾਉਣ ਦੇ ਲਈ ਵਾਇਰਲੈਸ ਜਿਹੜੀਆਂ ਡਿਵਾਈਸਿਸ ਨੇ ਉਹਨਾਂ ਦੇ ਨਾਲ ਜੋੜਦਾ ਹੈਗਾ। ਇਸ ਟੈਕਨੀਕ ਨੂੰ ਬਹੁਤ ਜ਼ਿਆਦਾ ਜਿਹੜਾ ਹੈਗਾ ਅੱਜ ਕੱਲ੍ਹ ਜਿਹੜੀ ਸਿਸਟਮ ਹੈ ਬਹੁਤ ਜ਼ਿਆਦਾ ਯੂਜ ਕੀਤਾ ਜਾ ਰਿਹਾ ਕਨੈਕਟੀਵਿਟੀ ਡਿਵਾਈਸ ਦੇ ਵਿੱਚ। ਨੈਕਸਟ ਜਿਹੜਾ ਕੁਸ਼ਚਨ ਆ ਜਾਂਦਾ ਹੈ, ਜਿਹੜੀ ਤੁਹਾਡੀ ਇੱਕ ਹੋ ਗਈ ਆਪਾਂ ਨੇ ਇਨਪੁਟ ਡਿਵਾਈਸ ਕਰ ਲਈ, ਦੂਸਰੀ ਆਪਾਂ ਨੇ ਕੀਤੀ ਸੀਗੀ ਕਨੈਕਟਿਵ ਕਮਿਊਨੀਕੇਸ਼ਨ ਡਿਵਾਈਸ। ਹਾਂਜੀ, ਦੂਸਰਾ ਪ੍ਰੋਸੈਸ, ਪਹਿਲੀ ਆਪਾਂ ਨੇ ਕੀਤੀ ਸੀ ਇਨਪੁਟ ਡਿਵਾਈਸ, ਫਿਰ ਆਪਾਂ ਨੇ ਕੀਤੀ ਸੀ ਪ੍ਰੋਸੈਸਿੰਗ ਡਿਵਾਈਸ, ਫਿਰ ਆਪਾਂ ਨੇ ਕੀਤੀ ਸੀ ਕਮਿਊਨੀਕੇਸ਼ਨ ਡਿਵਾਈਸ, ਫਿਰ ਆਪਾਂ ਨੇ ਕੀਤੀ ਸੀ ਮਾਡਮ, ਤੇ ਅੱਜ ਆਪਾਂ ਨੇ ਕੀਤਾ ਕਨੈਕਟਿਵਿਟੀ ਡਿਵਾਈਸ। ਉਸ ਤੋਂ ਬਾਅਦ ਹੁਣ ਤੁਹਾਡੀ ਜਿਹੜੀ ਹੈਗੀ ਹੈ ਨੈਕਸਟ ਜਿਹੜਾ ਆ ਜਾਂਦਾ ਹੈਗਾ ਮੈਮਰੀ। ਮੈਮਰੀ ਜਿਹੜਾ ਹੈ ਹਾਰਡਵੇਅਰ ਕਨਸੈਪਟ ਆ ਜਾਂਦਾ ਹੈਗਾ। ਮੈਮਰੀ ਕੀ ਹੁੰਦੀ ਹੈ ਤੇ ਮੈਮਰੀ ਦੀਆਂ ਵੱਖ ਵੱਖ ਕਿਸਮਾਂ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ? ਆਪਾਂ ਕਹਿੰਦੇ ਹਾਂ ਕਿ ਜਿਹੜੀ ਮੈਮਰੀ ਡਿਵਾਈਸ ਹੈ ਉਹ ਸਟੋਰੇਜ ਹੁੰਦੀ ਹੈਗੀ ਹੈ ਕਿ ਜਿੱਥੇ ਕਿ ਪ੍ਰੋਸੈਸਿੰਗ ਤੋਂ ਪਹਿਲਾਂ ਜਿਹੜਾ ਇਨਪੁਟ ਡਾਟਾ ਹੈਗਾ ਸਾਰੇ ਦਾ ਸਾਰਾ ਉਹ ਸਟੋਰ ਕੀਤਾ ਜਾਂਦਾ ਹੈ, ਔਰ ਪ੍ਰੋਸੈਸਿੰਗ ਤੋਂ ਬਾਅਦ ਸਾਰੀ ਆਉਟਪੁੱਟ ਨੂੰ ਵੀ ਮੈਮਰੀ ਦੇ ਵਿੱਚ ਸਟੋਰ ਕੀਤਾ ਜਾਂਦਾ ਹੈਗਾ। ਮੈਮਰੀ ਦੇ ਵਿੱਚ ਜਿਹੜੀਆਂ ਸਾਰੀਆਂ ਇਨਪੁੱਟ ਹੁੰਦੀਆਂ ਨੇ ਪਹਿਲਾਂ ਉਹ ਇੱਕ ਲਾਈਨ ਦੇ ਵਿੱਚ ਹੁੰਦੀਆਂ ਨੇ ਤੇ ਫਿਰ ਇੱਕ ਇੱਕ ਕਰਕੇ ਉਹਨਾਂ ਦੇ ਵਿੱਚ ਪ੍ਰੋਸੈਸਿੰਗ ਹੁੰਦੀ ਹੈ। ਜਦੋਂ ਜਿਹੜੀ ਹੈ ਸਾਰੀ ਜਿਹੜੀ ਹੈ ਪ੍ਰੋਸੈਸਿੰਗ ਹੋ ਜਾਂਦੀ ਹੈ ਤਾਂ ਉਹ ਇੱਕੋ ਹੀ ਲਾਈਨ ਦੇ ਵਿੱਚ ਮੈਮਰੀ ਨੂੰ ਸਟੋਰ ਕਰ ਲੈਂਦੀ ਹੈਗੀ ਹੈ। ਮੈਮਰੀ ਦਾ ਜਿਹੜਾ ਮਈਅਰਮੈਂਟ ਹੈ ਉਹ ਆਪਾਂ ਕਿਹਦੇ ਵਿੱਚ ਲੈਂਦੇ ਹਾਂ? ਬਿਟ, ਬਾਈਟ, ਕਿਲੋਬਾਈਟ, ਮੈਗਾਬਾਈਟ, ਗੈਗਾਬਾਈਟ, ਟੈਰਾਬਾਈਟ। ਜਿਹੜੀ ਮੈਮਰੀ ਚਿਪਸ ਹੈ ਜਾਂ ਚਿਪਾਂ, ਜਿਹੜੀ ਮੈਮਰੀ ਹੈ ਚਿਪ ਜਾਂ ਚਿਪ ਦਾ ਗਰੁੱਪ ਆਫ ਚਿਪਸ ਦੋਨਾਂ ਦੇ ਵਿੱਚ ਹੋ ਸਕਦੀ ਹੈ, ਜਿਸ ਵਿੱਚ ਡਾਟਾ ਜਾਂ ਕੋਈ ਵੀ ਪ੍ਰੋਗਰਾਮ ਜਾਂ ਕਿਸੇ ਵੀ ਤਰ੍ਹਾਂ ਦੀਆਂ ਇੰਸਟਰਕਸ਼ਨ ਨੂੰ ਆਪਾਂ ਪਰਮਾਨੈਂਟਲੀ ਵੀ ਤੇ ਟੈਂਪਰੇਰੀ ਵੀ ਸਟੋਰ ਕਰ ਸਕਦੇ ਹੈਗੇ। ਚਾਹੇ ਉਹ ਜਿਹੜਾ ਡਾਟਾ ਹੈਗਾ ਪ੍ਰੋਗਰਾਮ ਹੈ, ਇੰਸਟਰਕਸ਼ਨਸ ਹੈ, ਚਾਹੇ ਉਹ ਆਪਾਂ ਨੇ ਪਰਮਾਨੈਂਟਲੀ ਸੇਵ ਕਰਨਾ ਹੈ, ਚਾਹੇ ਆਪਾਂ ਨੇ ਟੈਂਪਰੇਰੀ ਸੇਵ ਕਰਨਾ ਹੈ, ਮੈਮਰੀ ਦੇ ਵਿੱਚ ਉਹਨਾਂ ਨੂੰ ਸਟੋਰ ਕੀਤਾ ਜਾ ਸਕਦਾ ਹੈ। ਮੈਮਰੀ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਹੁੰਦੀ ਹੈ ਤੁਹਾਡੀ ਪ੍ਰਾਇਮਰੀ ਮੈਮਰੀ, ਇੱਕ ਹੁੰਦੀ ਹੈ ਸੈਕੰਡਰੀ ਮੈਮਰੀ। ਪ੍ਰਾਇਮਰੀ ਮੈਮਰੀ ਜਿਸਨੂੰ ਕਿ ਆਪਾਂ ਮੁੱਢਲੀ ਮੈਮਰੀ ਵੀ ਕਹਿੰਦੇ ਹਾਂ, ਇਸਦਾ ਜਿਹੜਾ ਹੈ ਮੇਨ ਕੰਮ ਕੀ ਹੁੰਦਾ ਕਿ ਡਾਟਾ, ਇੰਸਟਰਕਸ਼ਨ ਜਾਂ ਜਿਹੜੇ ਮਿਡਲ ਰਿਜ਼ਲਟਸ ਨੇ ਜਾਂ ਜਿਹੜੇ ਫਾਈਨਲ ਰਿਜ਼ਲਟਸ ਨੇ ਉਹਨਾਂ ਨੂੰ ਕੰਪਿਊਟਰ ਦੇ ਵਿੱਚ ਸਟੋਰ ਕਰਕੇ ਰੱਖਣਾ ਹੈਗਾ, ਤਾਂ ਕਿ ਕੀ ਲੋੜ ਪੈਣ ਤੇ ਕਿਸੇ ਵੀ ਸਮੇਂ ਤੇ ਇਸਨੂੰ ਵਰਤਿਆ ਜਾ ਸਕੇ। ਯਾਨੀ ਕਿ ਮੇਨ ਸਟੋਰੇਜ ਤੋਂ, ਜਿਹੜੀ ਮੇਨ ਸਟੋਰੇਜ ਹੈ ਉਸ ਤੋਂ ਬਾਕੀ ਜਿਹੜੀਆਂ ਸਥਿਤੀਆਂ ਵੱਲ ਡਾਟਾ ਜਾਂ ਇੰਸਟਰਕਸ਼ਨਸ ਹੈ ਉਸਦੇ ਵਿੱਚ ਡਾਟਾ ਜਿਹੜਾ ਹੈਗਾ ਕੰਟਰੋਲ ਯੂਨਿਟ ਦੀ ਨਿਗਰਾਨੀ ਦੇ ਹੇਠ ਕੰਮ ਕਰਦਾ ਹੈਗਾ। ਇਸਨੂੰ ਆਪਾਂ ਪ੍ਰਾਇਮਰੀ ਸਟੋਰੇਜ ਕਹਿੰਦੇ ਹਾਂ। ਸਟੋਰੇਜ ਹਰ ਜਿਹੜੀ ਹੈ ਸਥਿਤੀ, ਜਿੰਨੀ ਵੀ ਜਿਹੜੀ ਹੈਗੀ ਹੈ ਸਟੋਰੇਜ ਦੇ ਵਿੱਚ ਵੀ ਹਰ ਜਿਹੜੀ ਪੋਜੀਸ਼ਨ ਹੈ ਉਸਦਾ ਇੱਕ ਨੰਬਰ ਹੁੰਦਾ ਹੈਗਾ ਜਿਸਨੂੰ ਕਿ ਆਪਾਂ ਐਡਰੈਸ ਕਹਿੰਦੇ ਹੈਗੇ ਹਾਂ। ਇਸਦੇ ਦੋ ਪਾਰਟਸ ਹੁੰਦੇ ਨੇ, ਰੈਮ ਤੇ ਰੋਮ। ਰੈਮ ਹੁੰਦਾ ਹੈ ਰੈਂਡਮ ਅਸੈਸ ਮੈਮਰੀ ਤੇ ਰੋਮ ਹੁੰਦਾ ਹੈਗਾ ਰੀਡ ਓਨਲੀ ਮੈਮਰੀ। ਨੈਕਸਟ ਹੈ ਤੁਹਾਡਾ ਸੈਕੰਡਰੀ ਮੈਮਰੀ। ਸੈਕੰਡਰੀ ਮੈਮਰੀ ਜਿਹੜੀ ਹੈ ਮੁੱਖ ਮੈਮਰੀ, ਜਿਹੜੀ ਮੇਨ ਮੈਮਰੀ ਹੁੰਦੀ ਹੈ ਉਸਦਾ ਜਿਹੜਾ ਸਾਈਜ਼ ਹੈ ਬਹੁਤ ਜ਼ਿਆਦਾ ਲਿਮਿਟਿਡ ਹੁੰਦਾ ਹੈਗਾ। ਇਸਦੀ ਵਰਤੋਂ ਸਿਰਫ ਆਪਾਂ ਜਿਹੜੇ ਰਨਿੰਗ ਪ੍ਰੋਗਰਾਮ ਹੈਗੇ ਹਾਂ ਉਹਨਾਂ ਦੇ ਵਿੱਚ ਕਰਦੇ ਹੈਗੇ ਹਾਂ। ਇਹ ਜਿਹੜੀ ਇਨਫੋਰਮੇਸ਼ਨ ਹੈ ਇਹ ਇਸਨੂੰ ਟੈਂਪਰੇਰੀ ਸਟੋਰ ਕਰਦੀ ਹੈਗੀ ਹੈ।
ਤੇ ਜਦੋਂ ਆਪਾਂ ਨੇ ਕਿਸੇ ਵੀ ਇਨਫੋਰਮੇਸ਼ਨ ਨੂੰ, ਡਾਟੇ ਨੂੰ ਜਾਂ ਕਿਸੇ ਵੀ ਜਿਹੜੀਆਂ ਇਨਸਟਰਕਸ਼ਨਸ ਨੂੰ ਪਰਮਾਨੈਂਟਲੀ ਸਟੋਰ ਕਰਨਾ ਹੁੰਦਾ ਹੈਗਾ ਤਾਂ ਉਹ ਸਟੋਰੇਜ ਦੇ ਲਈ ਸਾਨੂੰ ਇੱਕ ਐਕਸਟਰਾ ਮੈਮਰੀ ਦੀ ਲੋੜ ਹੁੰਦੀ ਹੈ, ਜਿਸ ਨੂੰ ਕਿ ਆਪਾਂ ਸੈਕੰਡਰੀ ਮੈਮਰੀ ਕਹਿੰਦੇ ਹਾਂ। ਯਾਨੀ ਕਿ ਜਦੋਂ ਆਪਾਂ ਨੇ ਕਿਸੇ ਵੀ ਡਾਟਾ ਨੂੰ ਪਰਮਾਨੈਂਟਲੀ ਸੇਵ ਕਰਨਾ ਹੈ ਤਾਂ ਆਪਾਂ ਨੂੰ ਜਿਹੜੀ ਮੈਮਰੀ ਦੀ ਲੋੜ ਹੁੰਦੀ ਹੈ ਉਹ ਹੁੰਦੀ ਹੈ ਤੁਹਾਡੀ ਸੈਕੰਡਰੀ ਮੈਮਰੀ। ਇਸ ਮੈਮਰੀ ਦਾ ਜਿਹੜਾ ਦੂਜਾ ਨਾਮ ਹੈ ਉਹ ਹੈਗਾ ਤੁਹਾਡਾ ਬੈਕਅਪ ਮੈਮਰੀ, ਸਲੋ ਮੈਮਰੀ ਜਾਂ ਸੈਕੰਡਰੀ ਸਟੋਰੇਜ ਡਿਵਾਈਸ।